ਕੀ ਹਾਲ ਹੈ ਜੀ ਤੁਹਾਡੇ ਸਾਰਿਆਂ ਦਾ। ਸਾਰਿਆਂ ਨਾਲੋਂ ਪਹਿਲਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੀ ਤਰੀਕ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਦੀਪਕ ਤੇ ਦੋ ਹੋਰ ਨਵੇਂ ਮੁੰਡੇ ਆ ਜਿਹੜੇ ਆਪਣੇ ਘਰ ਦੇ ਵਿੱਚ। ਤੇ ਹੁਣ ਉਹਨਾਂ ਨੂੰ ਅਸੀਂ ਲੈ ਕੇ ਚੱਲੇ ਹੈਗੇ ਆ ਡਾਊਨ ਟਾਊਨ। ਤੇ ਮੈਂ ਸੋਚਿਆ ਵੀ ਤੁਹਾਨੂੰ ਕਿਉਂ ਨਾ ਲੈ ਕੇ ਜਾਈਏ, ਬਿਕੋਜ਼ ਤੁਹਾਨੂੰ ਵੀ ਦਿਖਾਈਏ ਵੀ ਇਸ ਵੇਲੇ ਦਾ ਕੋਵਿਡ ਦਾ ਮਾਹੌਲ ਕਿੱਦਾਂ ਦਾ ਹੈਗਾ ਆ। ਤੇ ਉਸ ਤੋਂ ਬਾਅਦ ਦੇ ਵਿੱਚ ਲਾਕਡਾਊਨ ਲੱਗਿਆ ਹੋਇਆ, ਲਾਕਡਾਊਨ ਦੇ ਵਿੱਚ ਕੀ ਹਿਸਾਬ ਕਿਤਾਬ ਆ। ਦੀਪਕ ਆਪਣੇ ਦੇ ਨਾਲ ਨਵਾਂ ਘਰ ਦੇ ਵਿੱਚ ਆਇਆ ਹੋਇਆ ਔਰ ਇਹਨੂੰ ਮੈਂ ਲੈ ਕੇ ਨਹੀਂ ਗਿਆ ਡਾਊਨ ਟਾਊਨ। ਤੇ ਹੁਣ ਮੈਨੂੰ ਕਹਿੰਦਾ ਮੈਨੂੰ ਲੈ ਕੇ ਨਹੀਂ ਗਿਆ, ਉਹਨਾਂ ਨੂੰ ਕਿਉਂ ਲੈ ਕੇ ਜਾ ਰਹੇ ਜੈਲਸੀ। ਤੇ ਗੱਡੀ ਵਾਲਾ ਦੀ ਔਨ ਖੜੀ ਆ ਤੇ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਮੁੰਡਿਆਂ ਨੇ ਘਰ ਦੀ ਸਫਾਈ ਕੀਤੀ ਹੈ, ਨਜ਼ਾਰਾ ਆ ਗਿਆ। ਵਿੱਚ ਮੈਂ ਵੀ ਕੀਤੀ, ਇਦਾਂ ਦੀ ਨਹੀਂ ਗੱਲ ਹੈਗੀ। ਦੇਖੋ ਘਰ ਦੇ ਵਿੱਚ ਪੂਰੀ A to Z ਸਫਾਈ। ਤੇ ਮੁੰਡਿਆਂ ਦਾ ਕਮਰਾ ਨੀਚੇ ਜਾ ਕੇ ਦਿਖਾਉਂਦੇ ਆ। ਕੀ ਹਾਲ ਹੈ ਜੀ? ਵਧੀਆ ਜੀ। ਮਾਸਕ ਉਤਾਰ ਨਹੀਂ ਜਾਂਦਾ ਘਰ ਦੇ ਵਿੱਚ, ਇਹ ਕੋਵਿਡ ਤੋਂ ਜ਼ਿਆਦਾ ਹੀ ਡਰਦਾ। ਦੇਖੋ ਜੀ ਆਪਣੇ ਨਾਲ ਇਹ ਦੋ ਮੁੰਡੇ ਨਵੇਂ ਆਏ ਆ ਤੇ ਅੱਜ ਇਹਨਾਂ ਦਾ ਪਹਿਲਾ ਮਹੀਨਾ ਹੈ ਹਨਾ। ਤੇ ਫਿਰ ਹੁਣ ਇਹ ਸਾਨੂੰ ਦੱਸੂਗੇ ਆਪਣੇ ਆਪਣੇ ਬਾਰੇ। ਕੀ ਨਾਮ ਹੈ ਬਾਈ? आर्यपाल सिंह भाई। आपका भाई है जी? राहुल। कितों कितों आपा? आपा मानसा भाई और आपा उड़ीसा। आपा अच्छा ठीक है। ਤੇ ਲਾਈਟਾਂ ਬੰਦ ਕਰ ਦਿਓ। ਅਸੀਂ ਹੁਣ ਚੱਲੇ ਇਹਨਾਂ ਨੂੰ ਲੈ ਕੇ ਡਾਊਨ ਟਾਊਨ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਸਵੇਰੇ ਲੈ ਕੇ ਗਏ ਸੀਗੇ ਗੁਰਦੁਆਰਾ, ਉੱਥੇ ਨਹੀਂ ਗੁਰਦੁਆਰੇ ਨਹੀਂ, ਯਾਰਕਡੇਲ ਮਾਲ। ਤੇ ਮਾਲ ਦੇ ਵਿੱਚ ਅਸੀਂ ਜਾ ਕੇ ਉੱਥੇ ਜ਼ਿਆਦਾ ਦਿਖਾਇਆ ਨਹੀਂ, ਲਾਕਡਾਊਨ ਚੱਲਿਆ ਸੀ ਘੁੰਮ। ਤੇ ਮੈਂ ਆਪਣਾ ਫੋਨ ਰਿਪਲੇਸ ਕਰਾਉਣ ਗਿਆ ਸੀਗਾ, ਤਾਂ ਫਿਰ ਬਸ ਅਸੀਂ ਮਾਲ ਮੂਲ ਜਾ ਕੇ ਤੇ ਵਾਪਸ ਆ ਗਏ ਸੀਗੇ। ਹੁਣ ਮੈਂ ਆਪਣਾ ਫੋਨ A to Z ਸੈੱਟ ਕੀਤਾ ਤੇ ਹੁਣ ਰੈਡੀ ਟੂ ਗੋ ਟੂ ਡਾਊਨ ਟਾਊਨ। ਕਿੱਦਾਂ ਲੱਗਦਾ ਵੀ ਡਾਊਨ ਟਾਊਨ? चंगा जी चंगा, ठीक है वधिया भाई। ਹਾਂਜੀ ਮਿੱਤਰੋ, ਪਹੁੰਚ ਗਏ ਡਾਊਨ ਟਾਊਨ। ਕਿੱਥੇ ਤੀਜਾ ਦੀਦੇ ਨਹੀਂ। ਇਹ ਆਪਾਂ ਹੈਗੇ CN ਟਾਵਰ ਦੇ ਕੋਲ ਤੇ ਇਹਨਾਂ ਨੂੰ ਦਿਖਾਉਣ ਲੈ ਕੇ ਆਏ ਆ। ਦੇਖੋ ਪਾਣੀ, ਉਹ ਦੇਖੋ ਹੈਗੀਆਂ ਕਿਸ਼ਤੀਆਂ। ਬੈਕ ਕੈਮਰੇ ਨਾਲ ਦਿਖਾਉਂਦੇ ਆ, ਧਿਆਨ ਨਾਲ ਸਲਿੱਪ ਹੋਊਗਾ, ਥੱਲੇ ਨਾ ਡਿੱਗ ਜਾਓ ਪਾਣੀ, ਜਿੱਥੇ ਕਿਸੇ ਨੇ ਕੱਢਣਾ ਵੀ ਹੈ ਨੀਗਾ। ਇੱਥੇ ਦੀ ਹੈਗੀ ਆ ਸ਼ੂਗਰ ਮਿੱਲ, ਆਹ ਦੇਖੋ। ਤੇ ਪਾਰਕਿੰਗ 'ਚ ਗੱਡੀ ਖੜਾਈ ਹੈ, ਉਹ CN ਟਾਵਰ। ਹੁਣ ਬੈਕ ਕੈਮਰੇ ਨਾਲ ਦਿਖਾਉਂਦਾ ਤੁਹਾਨੂੰ। ਲੱਗਦੀ ਠੰਡ? ਧਿਆਨ ਨਾਲ ਵੀ ਡਿੱਗ ਜਾਣਾ। ਉਹ ਦੇਖੋ ਪਾਣੀ ਅੰਦਰ ਜੰਮਿਆ ਪਿਆ ਸਾਰਾ, A to Z। ਬੱਤਕਾਂ ਘੁੰਮਦੀਆਂ। ਠੀਕ ਹੈ, ਬਾਏ ਬਾਏ। ਉਹ ਦੇਖੋ ਮੁੰਡੇ ਦੀ ਕਲਾਸ ਲੱਗਦੀ ਪਈ ਐ। ਫੇਰ ਕਹਿੰਦੇ ਮੌਂਟਰੀਅਲ ਵਾਲੇ ਕਰਦੇ ਪਏ ਐਸ਼। Yeah. देख के दिखाओ भाई, दिखाई स्नो कितना दी। नहीं यार भाई इधर देखो स्नो जमी। ਆ ਦੇਖੋ ਜੀ, ਇਹ 에어ਪੋਰਟ ਹੈਗਾ ਆ ਸਾਹਮਣੇ ਤੇ ਇਧਰੋਂ ਜਹਾਜ਼ ਲੈਂਡ ਹੁੰਦਾ ਆ ਤੇ ਉਧਰੋਂ ਗਾਹਾਂ ਤੋਂ ਚੜਦਾ ਜਹਾਜ਼। ਆ ਦੇਖੋ ਪਿੱਛੇ ਕਿੰਨਾ ਵਧੀਆ ਵਿਊ ਆ।
ਤੇ ਅਸੀਂ ਇਸ ਵੇਲੇ ਪਾਣੀ ਦੇ ਵਿੱਚ ਹੀ ਆਹ ਵਾਲੀ ਜਗ੍ਹਾ ਤੇ ਬਥੇਰੀਆਂ ਜਾਂਦਾ ਹੈ ਤੇ ਇੱਥੇ ਪੀਜ਼ੇ ਪੂਜ਼ੇ ਖਾਦੇ ਕਈ ਇੱਥੇ ਬੈਠ ਕੇ ਆਹ ਵਾਲੀ ਉੱਪਰ ਵਾਲੀ ਵੀਡੀਓ ਦੇ ਵਿੱਚ ਆ ਪੀਜ਼ੇ ਲੈ ਕੇ ਉਹ ਨਾ ਡੱਬਾ ਨਾ ਪਾੜ ਦੇਈ ਆਪਾਂ ਡੱਬਾ ਹੀ ਉਲਟਾ ਰੱਖਿਆ ਇਦਾਂ ਖੁੱਲਣਾ ਆ ਓਏ ਓਏ ਪੀਜ਼ੇ ਦਾ ਤਾਂ ਚੱਲ ਕੋਈ ਨਹੀਂ ਯਾਰ ਹੁਣ ਲੱਗੀ ਆ ਭੁੱਖ ਆ ਵੀ ਸਵਾਦ ਲੱਗਿਆ ਆ ਵੀ ਸਵਾਦ ਲੱਗਣੇ ਆ ਇਹ ਆਹ ਦੇਖ ਲਓ ਨਾਲੇ ਲੋਕੇਸ਼ਨ ਹੀ ਵਧੀਆ ਆ ਮੈਂ ਹੈਂਡਸਮ ਤੇ ਆਪਣੇ ਕੋ ਆ ਇੱਕ ਪੀਜ਼ਾ ਨਹੀਂ 5 ਡੱਬੇ ਤਾਂ ਦੇ 5 ਮੈਂ ਯਸ ਸਭ ਥੈਂਕ ਯੂ ਵੈਲਕਮ ਤੇ ਆ ਇਹ ਪੀਜ਼ੇ ਫ੍ਰੀ ਚ ਮਿਲੇ ਆ ਉਹਨਾਂ ਬੂਟ ਬਾਟ ਉਤਾਰ ਕੇ ਇੱਥੇ ਬਹਿ ਜਾਣਾ ਆਰਾਮ ਨਾਲ ਦੇਖੋ ਬਾਕੀ ਤੁਹਾਨੂੰ ਦੱਸਦੇ ਬਾਅਦ ਚ ਸੁਣੋ ਇਹ ਤਾਂ ਕਹਿੰਦਾ ਮੈਂ ਨਹਾਣਾ ਆ ਅੱਜ ਆ ਬਿਲਕੁਲ ਪਾਣੀ ਇਸ ਤੋਂ ਥੱਲੇ ਇਧਰੋਂ ਹੌਲੀ ਹੌਲੀ ਜੰਮੀ ਜਾਣਾ ਪਾਣੀ ਵੀਊ ਦੇਖੋ ਤੁਸੀਂ ਕਿੰਨਾ ਸੋਹਣਾ ਠੰਡ ਲੱਗਦੀ ਹੈ ਹੱਥ ਨਹੀਂ ਬਾਹਰ ਨਿਕਲਦਾ ਇੰਨੀ ਠੰਡ ਆ ਦੇਖੋ ਲਾਲ ਹੋਈ ਜਾਂਦਾ ਕਿੰਨਾ ਟੈਂਪਰੇਚਰ ਹੈ ਹਵਾ ਤੁਸੀਂ ਦੇਖਦੇ ਹੀ ਹਵਾ ਕਿੰਨੀ ਲੱਗਦੀ ਹੈ ਆ ਦੇਖੋ ਜੀ ਕਿਸ਼ਤੀ ਆਪਣਾ ਪ੍ਰਾਈਵੇਟ ਬੋਟ ਅਗਲੇ ਬੰਦੇ ਦਾ -15 डिग्री टेंपरेचर है जी चलिए जी घर नूं हथ नहीं बाहर निकलते देखो स्लिप होना दी आइस है गर्मी ठीक है गर्मी ठीक है लाल हो गया हाथ जी सदके बतकां दा बई देखो इन्नी ठंड दे विच बैठियां ने सलूट है थानू सलूट है थानू हले इस वेले जो टाइम होया हैगा वो होया है 6 भी किदा लगता पिया बई सेट है भाई सेट है ठंडा ठंडा नहीं लगता पिया ठीक है दिल की कोई भावना दसो ना दिल की भावना निकल ही ना अंदर जम गई है जम गई भावना मास्क पिछला क्या कोई नहीं पिछला भी दिखाने हैं नहीं फायदा पिछला करो देखो TTC बस मास्क ਜਿਹੜੇ ਹੈਗੇ ਆ ਇਹ ਕਰੋਨਾ ਕਰਕੇ ਨਹੀਂ ਲਾਏ ਇਹ ਲਾਏ ਹੈਗੇ ਠੰਡ ਕਰਕੇ ਨਾਸਾ ਠਰਦੇ ਤਾਂ ਹਾਂ ਗੱਡੀ ਪਤਾ ਨਹੀਂ ਕਿੱਥੇ ਲਾਤੀ ਯਾਰ ਆਪਾਂ ਇੰਨੀ ਠੰਡ ਹੈ ਮੁੱਛਾਂ ਜੰਮ ਜਾਂਦੀਆਂ ਬੁੱਲ ਖੋਲਦੇ ਨਹੀਂ ਹਾਂ ਗੋਰੇ ਤਾਂ ਪਤਾ ਨਹੀਂ ਕਿੱਦਾਂ ਖੋਲ ਲੈਂਦੇ ਆ ਲਿਪਸ ਕਹਿ ਰਹੇ ਲਿਪਸ ਕੀ ਕਰ ਰਿਹਾ ਵਰਦੀ सब कोई कोड होया सब पड़े जाएंगे ਅਸੀਂ ਮੋੜਦੀ ਹੈ ਨਾ ਇੱਧਰ ਆਪਣੇ ਆ ਇਹ ਉਰੇ ਤਾਂ ਨਹੀਂ ਉਹ ਬੇਸ ਮਾਡਲ ਹੈ ਆਪਣਾ ਜਿਹੜਾ ਬਣਾਈ ਰਹਾ ਮਾਰਨੀ ਉਹ ਦੇਖੋ ਟ੍ਰੇਨ ਚੱਲਦੀ ਪਈ ਰੋਡ ਤੇ ਉਹ ਜਾਂਦੀ देखो बाबे वो है टोरंटो डाउनटाउन ये है ईटन सेंटर ते ये है डंडास ते यंग स्ट्रीट
ਆਹੀ ਫਾਇਰ ਬ੍ਰਿਗੇਡ ਸਾਹਮਣੇ ਪਾਣੀ ਪੂਣੀ ਵੀ ਭਰਦੇ ਆ ਉਹ ਉੱਦਾਂ ਖੜੇ ਹੋਏ ਇਹ ਤਾਂ ਭਰ ਕੇ ਲੱਗੇ ਹੁਣ ਨਹੀਂ ਇੱਥੇ ਨਹੀਂ ਭਰਦੇ ਦੇਖੋ ਜੀ ਡਾਊਨਟਾਊਨ ਦੇ ਵਿੱਚ ਟ੍ਰੇਨਾਂ ਦੇਖੋ ਆ ਰਹੀ ਹੈ ਹਾਂਜੀ ਸੱਜਣੋ ਮਿੱਤਰੋ ਤੇ ਫਿਰ ਅਸੀਂ ਅੱਜ ਦੀ ਵੀਡੀਓ ਬਣਾ ਕੇ ਦੁਬਾਰਾ ਘਰੇ ਪਰਤ ਗਏ ਆ ਪਹੁੰਚ ਗਏ ਆ ਤੇ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਅੱਜ ਡਾਊਨਟਾਊਨ ਘੁੰਮੇ ਆ ਤੇ ਹੁਣ ਵੀਡੀਓ ਖਤਮ ਕਰਨ ਲਈ ਦੁਬਾਰਾ ਉਹਨੇ ਕੀਤੀ ਆ ਸਾਰੇ ਜਾਣੇ ਕੰਮ ਤੇ ਗਏ ਸੀ ਸਾਰੇ ਜਾਣੇ ਕੰਮਾਂ ਤੋਂ ਆ ਗਏ ਤੁਸੀਂ ਸਾਰੇ ਜਾਣੇ ਮੇਰਾ ਬਿਜ਼ੀ ਸਕੇਜੂਲ ਤੁਸੀਂ ਦੇਖ ਸਕਦੇ ਆ ਆਹ ਵਾਲੀ ਵੀਡੀਓ ਦੇ ਵਿੱਚ ਕੀ ਲੱਭਦਾ ਪਿਆ ਉਹ ਇਹ ਅੱਛਾ ਹਾਂ ਇਹ ਉਧਰ ਪਿਆ ਆ ਇਹ ਉਧਰ ਪਿਆ ਆ ਤੇ ਹੁਣ ਤੁਹਾਨੂੰ ਨਵੇਂ ਮੁੰਡਿਆਂ ਤੋਂ ਪੁੱਛਾਂਦੇ ਆ ਵੀ ਕਿੱਦਾਂ ਦਾ ਰਿਵਿਊ ਆ ਤੁਸੀਂ ਦੱਸੋ ਇਹ ਡਾਊਨਟਾਊਨ ਓਏ ਗਿਆ ਸੀ ਨਾਲ ਕਿੱਦਾਂ ਲੱਗਾ ਡਾਊਨਟਾਊਨ ਜਾ ਕੇ ਡਾਊਨਟਾਊਨ ਉਹ ਦੇਖੀ ਵੀਡੀਓ ਦੇ ਵਿੱਚ ਕਿੱਦਾਂ ਲੱਗਦਾ ਮੈਂ ਕਿੱਦਾਂ ਇਹ ਕਿੱਦਾਂ ਡਾਊਨਟਾਊਨ ਬਹੁਤ ਸੋਹਣਾ ਯਾਰ ਨਿਊ ਕੰਮ ਤੇ ਲਈ ਆਉਣਾ ਚਾਹੀਦਾ ਦੱਸੋ ਕਿੱਦਾਂ ਲੱਗਾ ਡਾਊਨਟਾਊਨ ਠੰਡ ਕਿੱਦਾਂ ਸੀਗੀ ਠੰਡ ਤਾਂ ਜ਼ਿਆਦਾ ਸੀ ਬਾਈ ਠੰਡ ਜ਼ਿਆਦਾ ਠੰਡ ਦਾ ਡਾਊਨਟਾਊਨ ਦੱਸ ਕਿੱਦਾਂ ਜਦ ਆਪਾਂ ਠੰਡ ਦਾ ਮਾਰ ਖਾਵੇਂ ਦੁਨੀਆ ਵਰ ਕੀ ਹੈ ਸਾਰੇ ਕਿੱਦਾਂ ਲੱਗਾ ਡਾਊਨਟਾਊਨ ਮਾਰਕੀਟ ਜ਼ਿਆਦਾ ਹੁੰਦੀ ਡਾਊਨਟਾਊਨ ਤੋਂ ਮੈਂ ਗਏ ਨਹੀਂ ਦੱਸੋ ਕਿੱਦਾਂ ਲੱਗਾ ਡਾਊਨਟਾਊਨ ਪੁੱਛ ਥੱਲੇ ਵਾਲਿਆਂ ਨੂੰ ਪੁੱਛ ਚਲੋ ਆਪਾਂ ਥੱਲੇ ਆ ਕੇ ਬੋਲਦੇ ਆ ਜਾ ਕੀ ਆ ਜਾ ਕਮੈਂਟ ਵਿੱਚ ਦੱਸੋ ਡਾਊਨਟਾਊਨ ਕਿੱਦਾਂ ਲੱਗਾ ਕਾਹ ਕਮੈਂਟਾਂ ਵਿੱਚ ਮੁੰਡਾ ਲੱਗਾ ਪੈਣ ਮੈਂ ਵੀਡੀਓ ਬਣਾਈ ਜਾਂਦਾ ਹੈ ਮੈਂ ਲੈਕਰ ਨਾ ਇੱਕ ਗੱਲ ਕਰੀ ਨਾ ਕਿੰਨਾ ਗੱਲ ਕਰੀ ਜਾਂਦਾ ਦੇਖਿਆ वीडियो ਦੇ ਵਿੱਚ पता लगता पे आया सब जानते हैं किसके साथ बात कर रहे हैं घर से घर वालों के साथ घर वालों घर वाली के साथ नहीं घर वालों के साथ ही कर रहे हैं तुम पहले 10 कितना लगा डाउनटाउन बहुत अच्छा लगा भाई भी बहुत अच्छे लगे अच्छा मतलब भाई के लिए शब्द ही नहीं है ठीक है क्या क्या शब्द नहीं कैसे कैसे एक्सप्लेन करो थोड़ा सा मतलब अच्छे शब्द नहीं है अच्छा मतलब खत्म हो गए इतने अच्छे काम कर दिया आपने क्या क्या करा क्या काम तो बताइए क्या करा भाई ने घुमा दिया मतलब एकदम भाई वाला फीलिंग अच्छा ठीक है और डाउनटाउन ठंड ज्यादा लगी कम लगी हाँ घर से भी ज्यादा ठंड है वहाँ पे अच्छा ठीक है देखिए कहना फिर बाहर चंगा 1 मिनट ची क्यों हुण कपड़े तार के बैठे गलत बात है ना गलत बात है ना हाँ ये तो एकदम गलत बात है क्योंकि देख लो सारे जने वीडियो डिलीट नहीं होनी हैगी ਤੇ ਆਜੋ ਉੱਪਰ ਫੇ ਤੇ ਹੁਣ ਪੰਡਤ ਹੁਣੀ ਰੈਸਟੋਰੈਂਟ ਤੋਂ ਆਏ ਸੀਗੇ ਹੁਣ ਚਿਕਨ ਚੁਕਨ ਲੈ ਕੇ ਖਾਂਦੇ ਪਏ ਆ ਦੇਖੋ ਕਿਦਾਂ ਭੁੱਖੇ ਵਾਂਗੂ 2 ਪਲੇਟਾਂ ਤੇ ਰੋਟੀਆਂ ਨਾਨ ਲੈ ਕੇ ਆਏ ਆ 3 ਗਿਣਤੀ ਦੇ 3-4 ਤੇ ਬਸ ਆਪਾਂ ਬੰਦੇ ਚੱਲਦੇ ਆ ਕਿਹਦਾ 4 ਲੈ ਕੇ ਉੱਪਰ ਮੈਨੂੰ ਤਾਂ ਭੁੱਖ ਨਹੀਂ ਲੱਗੀ ਮੇਰਾ ਢਿੱਡ ਭਰਿਆ ਪਿਆ ਨਾਲੇ ਉਦਾਂ ਵੀ ਮੈਂ ਡਾਈਟ ਦੇ ਉੱਤੇ ਆ ਉਹ ਤੇਰੀ ਡਾਈਟ ਦੀ ਵੀ ਬੜਾ ਥੱਲੇ ਕਰਕੇ ਕੋਈ ਨਹੀਂ ਤੁਹਾਨੂੰ ਇਹ ਦਿਖਾਵਾਂ ਤਾਂ ਸਹੀ ਪਿੱਛੇ ਕਿੱਦਾਂ ਖਾਂਦੇ ਨੇ ਵਿਆਹ ਦੇ ਵਾਂਗੂ ਸਾਰਾ ਪਿੱਛੇ ਕਰਨਾ ਬੜੇ ਤੈਨੂੰ ਸਿਖਾਣਾ ਪਊਗਾ ਹਾਂ ਜੀਬਾ ਮਾਰ ਰਹੇ ਨੇ ਫਿਲਮ ਦੀ ਸ਼ੂਟਿੰਗ ਕਰ ਰਿਹਾ तो पंगा से फोटो ले रहा दसो भाई ऊपर आके रिव्यू दसो किदा है एक मिनट आ पार्ट कट दी यार 2 जाने और इकट्ठे हो गए ने देखो आलो फड़ो खा लो बढ़िया सारे बढ़िया भरावां ਨੂੰ ਖਾਓ तेरे कुछ लगता है पहले मैं दसी जरा भरावां ने खाओ एडा इलाका तेरा एडा ਆ ਤਾਂ ਨੂੰ ਦੇ ਕਿੰਨਾ ਇੱਕੋ ਪਾਸੇ ਬੜਿਆ हाँ जी मुंडे बंद करिए ओए दसो भाई अपना अपना रिव्यू किदा लगा डाउन ਵਧੀਆ ਸੀ ਬਈ ਡਾਕਟਰ ਠੰਡ ਜ਼ਿਆਦਾ ਸੀ ਬਾਜੀ ਨਹੀਂ ਗਈ ਸੀ ਆਹੋ ਇਹਨਾਂ ਨੂੰ ਤਾਂ ਲੈ ਕੇ ਗਿਆ ਸੀ ਤੈਨੂੰ ਸਵੇਰ ਸਟੋਰੀ ਦਿਖਾਈ ਨਹੀਂ ਵਧੀਆ ਵਧੀਆ ਬਹਿ ਕੇ ਦੱਸੋ ਨਾ ਫੇ ਉਹ ਥੱਲੇ ਹੁਣ ਨਹੀਂ ਥੱਲੇ ਇੱਥੋਂ ਨਹੀਂ ਆਹੋ ਇਧਰੋਂ ਉੱਪਰੋਂ ਹਾਂ पंडित जी मसाले लग जाते तो सही हो जाता कुछ बढ़िया लगा डाउनटाउन डाउनटाउन ठंड ज्यादा ਸੀ ਹੋਰ ਕੁਝ ਹੁਣ ਬਸ ਦੇਖਦੇ ਦੁਬਾਰੇ ਮਾਰਾਂਗੇ ਗੇੜਾ ਕਦੇ ਫੇਰ ਦੇਖਦੇ ਕੀ ਬਣਦਾ ਹੈ ਅੱਛਾ ਠੰਡ ਕਰਕੇ ਜ਼ਿਆਦਾ ਕੋਈ ਦੇਖਿਆ ਨਹੀਂ ਗਿਆ ਗੋਰੀਆਂ ਸੀ ਗੋਰੀਆਂ ਇਹਨੂੰ ਪੁੱਛ ਜ਼ਿਆਦਾ ਨਹੀਂ ਕਹਾਣੀ ਬਜੀ ਠੰਡ ਵਾਲੀ ਸੀਗੀ ਗੱਡੀ ਬੈ ਕੇ ਮਾਰਦੀ ਸਕੈਨ ਕਰਨੀ ਨਹੀਂ ਦੂਰੋਂ ਕਹਿਣਾ ਨਹੀਂ ਕੁਝ ਉਹਨਾਂ ਨੂੰ
ਇੱਥੋਂ ਦੀ ਉਹ ਹੈ ਉਹ ਰਾਣੀਆਂ। ਪੰਡਾ ਤੂੰ ਕੋ ਕਹਿਣਾ? ਮੈਂ ਤਾਂ ਗਿਆ ਹੀ ਨਹੀਂ ਭਾਈ, ਜਿੱਦਣ ਜਾਊਂਗਾ ਉਦੋਂ ਹੀ ਕਹੂੰਗਾ। ਹਾਲੇ ਤੱਕ ਗਿਆ ਨਹੀਂ, ਕਿਉਂ ਨਹੀਂ ਗਿਆ? ਇੰਨੀ ਯਾਰ ਤਾਂ ਜਾਇਆ। ਕਿਧਰ? ਡਾਊਨਟਾਊਨ। ਦੀਪਕ ਸਿੰਘ ਕੁਝ ਕਹਿਣਾ? ਨਾ ਤੂੰ ਬਾਹਰ ਚਲੋ नहीं कुछ नहीं कहना यार। ਹਾਂਜੀ ਭਾਜੀ ਤੁਸੀਂ? उड़ीसा जी। उड़ीसा जी। हमने तो कह ही दिया नीचे। और बोलो फिर कुछ। बस उतना ही। जबरदस्ती नहीं बुलवा रहे। क्या समझे? फॉलो करो। ਚਲੋ ਵੀ ਅਗਲੀ ਹੁਣ ਵੀਡੀਓ ਆਪਾਂ ਬਣਾਵਾਂਗੇ ਦੁਬਾਰਾ ਬਾਈ ਹੁਣਾਂ ਦੇ ਨਾਲ। ਕਿਹੜੀ ਬਣਾਣੀ ਹੈਗੀ ਆ? ਆਪਣੀ ਇਮੀਗ੍ਰੇਸ਼ਨ ਵਾਲੀ। लेट्स स्टार्ट दिस शिफ्ट। ਚਲੋ ਹੁਣ ਆਪਾਂ ਵੀਡੀਓ ਕਰਦੇ ਖਤਮ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਹੋਰ ਕੁਝ ਕਹਿਣਾ ਚਾਹੋਗੇ ਤੁਸੀਂ? नहीं बस ठंड तो बच के रहो, खच के काम करो। फीसा फूसा तड़कदियां फिरदियां मुरे मुरे। ਬਸ ਕਿਤੇ ਤਲਕ ਨਾ ਜਾਏ। हाँ आप नहीं तड़कना, जे आप तड़क गए फिर फीसा तड़कनी। ਚਲੋ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਚੰਗਾ ਜੀ। ਪੰਡਾ ਜੀ ਬਾਏ ਬਾਏ ਕਹਿ ਦਿਓ। एक तुम्ही ਚੰਗਾ ਜੀ।